मॉर्निंग स्टूडेंट्स जो प्रॉब्लम नंबर 7 करते हैं एक्सरसाइज 7C दी a particle is projected a particle is projected from a point on the ground so as to pass over vertical wall of height h at a horizontal distance a from the point of projection so that it strike the ground at distance this beyond the wall and u being the horizontal component of the velocity। ਤਾਂ ਹੁਣ ਕੁਐਸਚਨ ਇਹ ਬਹੁਤ ਇੰਟਰਸਟਿੰਗ ਹੈ। ਕੀ ਹੈ ਕਿ ਤੁਸੀਂ ਇਸ ਨੂੰ ਇਸ ਤਰ੍ਹਾਂ ਇਮੇਜਿਨ ਕਰ ਸਕਦੇ ਹੋ ਕਿ ਆ ਇੱਕ ਕੰਧ ਖੜੀ ਕੀਤੀ ਹੋਈ ਜਿਸ ਦੀ ਹਾਈਟ h ਹੈਗੀ ਹੈ। ਤੁਸੀਂ ਇਸ ਤੋਂ a ਦੂਰੀ ਤੇ ਹੋ, ਰਾਈਟ। ਤੁਸੀਂ ਇੱਧਰੋਂ ਕੋਈ ਬਾਲ ਡ੍ਰੌਪ ਕਰਨੀ ਹੈ ਇਸ ਤਰ੍ਹਾਂ ਕਿ ਨਾ ਤਾਂ ਇਹ ਬਾਲ ਬਿਲਕੁਲ ਆਏ ਉੱਪਰ ਦੀ ਲੰਘੇ, ਨਾ ਹੀ ਬਾਲ ਇਸ ਕੰਧ ਦੇ ਨਾਲ ਸਟਰਾਈਕ ਕਰੇ। ਜਿਹੜੀ ਬਾਲ ਹੈ ਕੰਧ ਜਸਟ ਉੱਪਰ ਦੀ ਇਸ ਤਰ੍ਹਾਂ ਲੰਘਦੀ ਹੋਈ ਇੱਧਰ ਜਾ ਕੇ ਡਿੱਗੀ ਤੇ ਤੁਸੀਂ ਇਸ ਪੁਆਇੰਟ ਦੇ ਕੋਆਰਡੀਨੇਟਸ ਫਾਈਂਡ ਕਰਨੇ ਆ ਤੇ ਤੁਸੀਂ ਇਹ ਸਾਬਤ ਕਰਨਾ ਕਿ ਜਿਹੜੀ ਬਾਲ ਹੈਗੀ ਹੈ ਕੰਧ ਤੋਂ ਇੰਨਾ ਦੂਰੀ ਜਾ ਕੇ ਅੱਗੇ ਜਾ ਕੇ ਡਿੱਗੂਗੀ ਤੇ ਇਸ ਬੀ ਦੀ ਕੀਮਤ ਪਤਾ ਕਰਨੀ ਹੈਗੀ ਹੈ। ਠੀਕ ਹੈ, ਮੈਂ ਦੁਬਾਰਾ ਰਿਪੀਟ ਕਰਦਾ ਹੈਗਾ। ਤੁਸੀਂ ਆ ਇੱਕ ਕੰਧ ਹੈਗੀ ਹੈ, ਆ ਗਰਾਊਂਡ ਹੈ, ਤੁਸੀਂ ਇੱਥੇ ਖੜ੍ਹ ਕੇ ਇੱਕ ਬਾਲ ਨੂੰ ਥਰੋ ਕਰਨਾ ਇਸ ਤਰੀਕੇ ਨਾਲ ਕਿ ਇਸ ਬਾਲ ਨੂੰ ਇੱਧਰ ਪਹੁੰਚਾਉਣਾ ਹੈਗਾ। ਤਾਂ ਕੰਡੀਸ਼ਨ ਕੀ ਹੈਗੀ ਹੈ ਕਿ ਇਹ ਬਾਲ ਨਾ ਤਾਂ ਕੰਧ ਦੇ ਵਿੱਚ ਵੱਜੇ ਤੇ ਨਾ ਹੀ ਇਹ ਬਾਲ ਕੰਧ ਦੇ ਥੋੜਾ ਉੱਪਰ ਦੀ ਜਾ ਕੇ ਲੰਘੇ। ਜਿਹੜੀ ਬਾਲ ਹੈ ਕੰਧ ਨੂੰ ਜਸਟ ਉੱਪਰ ਦੀ ਕ੍ਰਾਸ ਹੋ ਕੇ ਲੰਘੇ, ਜਸਟ ਰਾਈਟ। ਤਾਂ ਤੁਸੀਂ ਕੀ ਕਰਨਾ ਕਿ ਕੰਧ ਤੋਂ ਆਪਾਂ ਇਹ ਤਾਂ ਪਤਾ ਕਰਨਾ ਕਿ ਜਿਹੜੀ ਬਾਲ ਹੈ ਕੰਧ ਤੋਂ ਅਗਲੇ ਪਾਸੇ ਕਿੰਨੀ ਦੂਰੀ ਤੇ ਜਾ ਕੇ ਡਿੱਗੂਗੀ ਤੇ ਪ੍ਰੂਵ ਕਰਨਾ ਹੈ ਕਿ ਉਹ ਜਿਹੜੀ ਦੂਰੀ ਹੋਊਗੀ ਉਹ 2u² h अपॉन जी ए ਦੇ ਬਰਾਬਰ ਹੋਊਗੀ। ਤਾਂ ਇੱਥੇ ਜੋ ਸਾਰਾ ਦਾ ਸਾਰਾ ਜੋ ਇੱਥੇ ਧਰਮ ਦਾ ਡਿਪੈਂਡ ਕਰਦਾ ਕਿ ਇਸ ਪੁਆਇੰਟਸ ਦੇ ਕੋਆਰਡੀਨੇਟਸ ਕੀ ਨੇ, ਰਾਈਟ। ਤਾਂ ਇੱਥੇ ਉਹੀ ਚੀਜ਼ ਹੈਗੀ ਹੈ ਕਿ ਪ੍ਰੋਜੈਕਟਾਈਲ ਹਿਟਿੰਗ ਅ ਗਿਵਨ ਪੁਆਇੰਟ, ਇਹ ਟੌਪਿਕ ਹੈਗਾ ਆਪਣਾ ਇਸ। ਤਾਂ ਆਪਾਂ ਸਟਾਰਟ ਕਰ ਲੈਂਦੇ ਹਾਂ। ਲੈਟ ਉਹ ਬੀ ਦਾ ਪੁਆਇੰਟ ਆਫ ਪ੍ਰੋਜੈਕਸ਼ਨ ਤੇ ਵਿੱਚੋਂ ਐਕਸਿਸ ਲੈ ਲੈਂਦੇ ਆ ਪਾਸ ਕਰਦੀਆਂ OX ਤੇ OY। OX ਲੈ ਲੈਂਦੇ ਆ, ਇੱਧਰਲੇ ਪਾਸੇ ਆਪਾਂ OY ਐਕਸਿਸ ਲੈ ਲੈਂਦੇ ਆ। ਵੀ ਸਪੋਜ਼ ਕਰ ਲਓ ਵੈਲੋਸਿਟੀ ਆਫ ਪ੍ਰੋਜੈਕਸ਼ਨ ਹੈਗੀ ਹੈ, ਅਲਫਾ ਜਿਹੜਾ ਹੈਗਾ ਐਂਗਲ ਆਫ ਪ੍ਰੋਜੈਕਸ਼ਨ ਹੈਗਾ ਐਜ਼ ਯੂਜੂਅਲ, ਤੇ ਵੀ ਕਾਜ਼ ਅਲਫਾ ਜਿਹੜਾ ਹੈਗਾ ਹੌਰੀਜ਼ੌਂਟਲ ਕੰਪੋਨੈਂਟ ਆਫ ਵੈਲੋਸਿਟੀ ਹੋਊਗਾ ਇਨੀਸ਼ੀਅਲੀ, ਰਾਈਟ। ਤਾਂ ਜੋ ਕਿ ਆਪਾਂ ਨੂੰ u ਦੇ ਬਰਾਬਰ ਦੇ ਰੱਖਿਆ ਹੋਇਆ ਹੈ, ਰਾਈਟ। ਸੋ ਵੀ ਕਾਜ਼ ਅਲਫਾ ਜਿਹੜਾ ਹੈਗਾ ਹੌਰੀਜ਼ੌਂਟਲ ਕੰਪੋਨੈਂਟ ਆਫ ਵੈਲੋਸਿਟੀ ਜੋ ਕਿ u ਦੇ ਬਰਾਬਰ ਹੈ, ਵੀ ਕਾਜ਼ ਅਲਫਾ। ਤੇ ਜਿਹੜੇ ਲੈਟ PAH ਵੀ ਦਾ ਟੌਪ ਆਫ ਦਾ ਵਾਲ, ठीक है, आ वाला यदि हाइट h है, आ वाला पॉइंट a है। तो फिर आज जो टॉप ऑफ द वॉल जो कोऑर्डिनेट होएगा वो अपना PAH होगा। h जो h हाइट होगी तो a जो है हॉरिजॉन्टल डिस्टेंस हो गया फ्रॉम द पॉइंट ऑफ प्रोजेक्शन। तो आ दूरी मान लो कि अपनी b के बराबर हैगी है। तो फिर आ टोटल डिस्टेंस कितना हो गया a प्लस b। तो फिर जो पॉइंट पर जाके हिट करेगा उस पॉइंट के जो कोऑर्डिनेट्स होंगे वो होंगे a प्लस b, 0, राइट। तो इक्वेशन ऑफ ट्रेजेक्टरी जी अपनी की बनती है वो आप जो आप बहुत बार लिख चुके हैं, रिपीट कर चुके हैं। दैट विल बी y(x) टेंजेंट अल्फा gx² अपॉन 2v²। इतने पहला u होंदा है हम क्योंकि अपना u हॉरिजॉन्टल कंपोनेंट है, इतने उन्होंने u की जगह v ने ली हुई है। तो 2v² cos² अल्फा, राइट। तो इतने v² cos² अल्फा u² हम रिप्लेस कर सकते। ਤਾਂ ਹੁਣ ਜਿਹੜਾ ਪੁਆਇੰਟ ਹੈਗਾ PAH ਕਿਉਂਕਿ ਇਸ ਟ੍ਰੈਜੈਕਟਰੀ ਦੇ ਉੱਪਰ ਹੀ ਲਾਈ ਕਰਦਾ ਹੈਗਾ ਤਾਂ ਇਹ ਜਿਹੜਾ ਪੁਆਇੰਟ ਹੈ ਇਸ ਟ੍ਰੈਜੈਕਟਰੀ ਨੂੰ ਸੈਟੀਸਫਾਈ ਵੀ ਕਰੇਗਾ, ਰਾਈਟ। ਤਾਂ ਤੁਸੀਂ ਇਸ ਪੁਆਇੰਟ ਨੂੰ ਵਿੱਚ ਫੀਡ ਕਰ ਦਿਓ, ਇਹ ਬਣ ਜਾਏਗਾ h = a ਟੈਂਜੈਂਟ ਅਲਫਾ -ga² अपॉन 2u², ਰਾਈਟ। ਤੇ ਇਹ ਇਸ ਤਰ੍ਹਾਂ ਇਕੁਏਸ਼ਨ ਬਣ ਜਾਏਗੀ। ਇਸ ਨੂੰ ਆਪਾਂ ਇਕੁਏਸ਼ਨ ਨੰਬਰ 3 ਕਹਿ ਦਾਂਗੇ, ਰਾਈਟ। 2 ਨੰਬਰ ਤਾਂ ਪਈ ਹੈ ਉੱਤੇ। ਇਸੇ ਤਰ੍ਹਾਂ ਹੀ ਜਿਹੜਾ ਪੁਆਇੰਟ a plus b, 0 ਹੈ ਇਹ ਵੀ ਉਸ ਦੇ ਉੱਪਰ ਲਾਈ ਕਰਦਾ 2 ਨੰਬਰ ਦੇ ਉੱਪਰ। ਤਾਂ ਇਸ ਪੁਆਇੰਟ ਨੂੰ ਵੀ ਪੁੱਟ ਕਰ ਦਿਓ, a plus b ਨੂੰ x ਦੀ ਜਗ੍ਹਾ ਤੇ y ਦੀ ਜਗ੍ਹਾ ਤੇ 0 ਪੁੱਟ ਕਰ ਦਿਓ। ਤਾਂ ਇਹ ਜਿਹੜਾ ਆਪਣਾ ਇਸ ਤਰ੍ਹਾਂ ਰਿਲੇਸ਼ਨ ਬਣ ਜਾਏਗੀ 4 ਨੰਬਰ। 3 ਚੋਂ 4 ਨੰਬਰ ਇਕੁਏਸ਼ਨ ਜਿਹੜੀ ਘਟਾ ਦਿਓ, ਇਸ ਤਰ੍ਹਾਂ ਘਟ ਕੇ ਇਸ ਤਰ੍ਹਾਂ ਬਣ ਜਾਏਗਾ, ਰਾਈਟ। ਇੱਥੋਂ h/a = gb upon 2u²। ਉੱਥੋਂ ਜਿਹੜਾ b ਹੈ ਬੜਾ ਸਟ੍ਰੇਟ ਫਾਰਵਰਡ ਵੇ ਨਾਲ 2u² h upon GA आ जाएगा। तो बड़ा वधिया क्वेश्चन है ना। तो बड़ा इंटरस्टिंग भी है, यदि फिजिकल एप्लीकेशन आप देख सकते हैं। तो कि मतलब वो खैर तुहानूं पहला सब कुछ कंट्रोल च रखना पऊगा, तुहानूं एंगल ऑफ अल्फा भी देखना पऊगा, तुहानूं अपनी इनिशियल वेलोसिटी भी देखनी पऊगी। हत्थ नाल तुसीं ये काम नहीं कर पाओगे, हाँ किसी मशीन नाल कीता जा सकता है। तो एक होर क्वेश्चन है 8 नंबर, इस तो अगला क्वेश्चन ही है
a gun is fired from sea level, it is then taken to height h meter above the ground, above the sea level, and fired making an angle same angle alpha with the horizontal, show that its range increased by fraction this. ਤਾਂ ਇੱਥੇ ਕੀ ਹੈ ਕਿ ਪਹਿਲਾਂ ਤਾਂ ਗਨ ਨੂੰ ਫਾਇਰ ਕੀਤਾ ਸੇਮ ਐਂਗਲ ਦੇ ਵਿੱਚ, ਸੇਮ ਆਫ ਵੈਲੋਸਿਟੀ ਆਫ ਪ੍ਰੋਜੈਕਸ਼ਨ, ਰਾਈਟ, ਗਰਾਊਂਡ ਤੋਂ, ਤੇ ਉਹਦੀ ਰੇਂਜ ਕੋਈ ਦੇਖਣੀ ਹੈਗੀ ਹੈ। ਫਿਰ ਉਸੇ ਗਨ ਨੂੰ ਉੱਚੀ ਜਗ੍ਹਾ ਤੋਂ ਫਾਇਰ ਕੀਤਾ, ਸੇਮ ਐਂਗਲ ਸੇਮ ਵੈਲੋਸਿਟੀ ਆਫ ਪ੍ਰੋਜੈਕਸ਼ਨ। ਇਸ ਤਰ੍ਹਾਂ ਤੁਸੀਂ, ਮੈਂ ਤੁਹਾਨੂੰ ਡਰਾ ਕਰਕੇ ਦਿਖਾ ਦਿੰਦਾ ਹੈਗਾ ਇਹਦੇ ਉੱਪਰ। ਤੁਸੀਂ ਇਸ ਤਰ੍ਹਾਂ ਮੰਨ ਲਓ ਕਿ ਆਹ ਤੁਹਾਡਾ ਗਰਾਊਂਡ ਹੈਗਾ, ਠੀਕ ਹੈ। ਪਹਿਲਾਂ ਤਾਂ ਗਨ ਨੂੰ ਜਿਹੜਾ ਹੈਗਾ ਆਪਾਂ ਇੱਥੋਂ ਗਰਾਊਂਡ ਤੋਂ ਚਲਾਇਆ, ਰਾਈਟ, ਸਪੋਜ਼ ਕਰ ਲਓ ਜਿਹੜੀ ਬੁਲਟ ਹੈ ਇੱਥੇ ਚਲੀ ਗਈ। ਹੁਣ ਤੁਸੀਂ ਕੀਤਾ ਗਨ ਨੂੰ ਥੋੜ੍ਹਾ ਉੱਚਾ ਲੈ ਕੇ ਚਲਾਇਆ, ਨੈਚੁਰਲੀ ਉੱਚੋਂ ਡਰੋਪ ਕਰੋਗੇ ਤਾਂ ਉਹ ਅੱਗੇ ਜਾ ਕੇ ਡਿੱਗੂਗੀ, ਰਾਈਟ। ਮਤਲਬ ਪਹਿਲਾਂ ਤਾਂ ਗਨ ਨੂੰ ਇੱਥੋਂ ਫਾਇਰ ਕੀਤਾ ਤਾਂ ਜਿਹੜਾ ਬੁਲਟ ਜਿਹੜਾ ਇੱਥੇ ਜਾ ਕੇ ਡਿੱਗੂਗਾ। ਫਿਰ ਗਨ ਨੂੰ ਥੋੜ੍ਹਾ ਜਿਹਾ ਉੱਚੇ ਲੈ ਗਏ ਆਪਾਂ, ਐਚ ਹਾਈਟ ਦੇ ਉੱਪਰ ਲੈ ਗਏ, ਫਿਰ ਇੱਥੋਂ ਡਰੋਪ ਕੀਤਾ, ਰਾਈਟ। ਹੁਣ ਜਿਹੜੀ ਜਿਹੜੀ ਦੂਰੀ ਹੈ ਨਾ, ਇਹ ਆਪਾਂ ਪਤਾ ਕਰਨੀ ਹੈ ਕਿ ਕਿੰਨੀ ਫ੍ਰੈਕਸ਼ਨ ਦੇ ਨਾਲ ਇਹ ਇੰਕਰੀਜ਼ ਕਰੂਗੀ, ਠੀਕ ਹੈ। ਇਹ ਚੀਜ਼ ਪਤਾ ਕਰਨੀ ਹੈ ਆਪਾਂ ਤੇ ਪ੍ਰੂਵ ਕਰਨਾ ਕਿ ਉਹਦੇ ਬਰਾਬਰ ਹੋਊਗੀ। ਤਾਂ u being velocity of projection, right, c point मान लो, c be the point on the sea level, let r be its range, जो कि ਆਪਾਂ ਨੂੰ ਪਤਾ ਹੈ as usual ਇਸ ਦੇ ਬਰਾਬਰ ਹੁੰਦੀ। ਇਸ ਨੂੰ ਆਪਾਂ ਇੱਕ ਨੰਬਰ ਕੁਐਸਚਨ ਦੇ ਦਾਂਗੇ। ਹੁਣ ਆਪਾਂ ਇਸ ਪੁਆਇੰਟ ਨੂੰ ਆਪਾਂ ਚੁੱਕ ਕੇ ਲੈ ਜੰਨੇ ਹੈਗੇ ਆ ਉਹਦੇ ਉੱਪਰ, ਠੀਕ ਹੈ, ਉੱਪਰ ਲੈ ਜਾਣੇ। ਪਹਿਲਾਂ ਇੱਥੇ ਸੀਗਾ, ਫਿਰ ਆਪਾਂ ਇਸ ਨੂੰ ਉੱਪਰ ਲੈ ਜਾਂਦੇ ਹਾਂ। Let O be the point of projection which is above h meter above the sea level. Let the shot strike the point A. Suppose ਕਰ ਲਓ A ਤੇ ਸਟ੍ਰਾਈਕ ਕਰਦਾ ਹੈਗਾ ਨਾ, ਤਾਂ ਹੁਣ ਸਾਫ਼ ਜੀ ਗੱਲ ਹੈ ਕਿ ਜਿਹੜੇ A ਦੇ ਕੋਆਰਡੀਨੇਟਸ ਹੋਣਗੇ ਉਹ r ਮਾਈਨਸ h ਹੋਊਗਾ। h ਨੈਗੇਟਿਵ ਤਾਂ ਹੈ ਕਿਉਂਕਿ ਆਪਣਾ ਜਿਹੜਾ ਰੈਫਰੈਂਸ ਪੁਆਇੰਟ ਆ ਉੱਪਰ ਚਲਾ ਗਿਆ, ਰਾਈਟ। ਹੁਣ ਥੱਲੇ ਵਾਲਾ ਜਿਹੜਾ ਹੈਗਾ ਵਰਟੀਕਲ ਪੋਰਸ਼ਨ ਹੈ ਨੈਗੇਟਿਵ ਹੋਏਗਾ। ਤਾਂ ਇਕੁਏਸ਼ਨ ਆਫ ਟ੍ਰੈਜੈਕਟਰੀ ਦੇ ਵਿੱਚ ਆਪਾਂ ਇਸ ਪੁਆਇੰਟ ਨੂੰ ਪੁੱਟ ਕਰ ਸਕਦੇ ਹਾਂ ਐਜ਼ ਯੂਜੂਅਲ। ਹੁਣ ਇੱਥੇ r ਖਿਆਲ ਰੱਖਿਓ, ਰੇਂਜ ਆ ਆਪਣੀ। ਤਾਂ ਇਕੁਏਸ਼ਨ ਆਫ ਟ੍ਰੈਜੈਕਟਰੀ ਜਿਹੜੀ ਹੈਗੀ ਆ y = x ਟੈਂਜਨ ਅਲਫਾ ਮਾਈਨਸ gx² / 2u² cos² ਅਲਫਾ, ਤੇ r, ਮਾਈਨਸ h ਨੂੰ ਇਹਦੇ ਵਿੱਚ ਪੁੱਟ ਕਰ ਦਿਓ। ਪੁੱਟ ਕਰਤਾ, ਇਸ ਨੂੰ ਸਿੰਪਲੀਫਾਈ ਕਰ ਲਓ। ਇੱਥੋਂ ਤੁਸੀਂ r ਦੀ ਕੀਮਤ ਕੱਢ ਲੈਣੀ ਹੈ, ਠੀਕ ਹੈ। r ਦੇ 2 ਰੂਟਸ ਆਉਣਗੇ, ਔਰ ਜੋ ਇੱਕ ਰੂਟ ਲੈ ਲਓ ਪੋਜ਼ੀਟਿਵ ਵਾਲਾ, ਰਾਈਟ। ਤਾਂ ਉਹ ਆਹ ਚੀਜ਼ ਬਣ ਗਈ ਆਪਣੀ। ਜੇ ਆਪਾਂ ਧਿਆਨ ਨਾਲ ਦੇਖੀਏ ਤਾਂ ਆਹ ਆਪਣਾ ਕੈਪੀਟਲ ਆਰ ਬਣ ਜਾਏਗਾ, ਜਿਹੜੀ ਰੇਂਜ ਹੈਗੀ ਆ ਗਰਾਊਂਡ ਤੋਂ ਗਰਾਊਂਡ ਤੱਕ ਫਾਇਰ ਕਰਨ ਦੇ ਲਈ, ਰਾਈਟ। ਤੇ ਇਸ ਤਰ੍ਹਾਂ ਸਿੰਪਲੀਫਾਈ ਹੋ ਜਾਊਗਾ। ਫਿਰ r ਮਾਈਨਸ ਕੈਪੀਟਲ R ਨਿਕਾਲ ਲਓ, ਡਿਫਰੈਂਸ ਜਿਹੜਾ ਹੈਗਾ, ਰਾਈਟ। ਜੋ ਡਿਫਰੈਂਸ ਨਿਕਾਲੋਗੇ ਇਹਦੇ ਬਰਾਬਰ ਆ ਜਾਏਗਾ, ਰਾਈਟ। ਤੇ ਇਸ ਸਮਾਲ r ਕੈਪੀਟਲ R ਨੂੰ ਤੇ ਡਿਵਾਈਡ ਕਰ ਦਿਓ, ਤਾਂ ਤੁਹਾਡੀ ਜਿਹੜੀ r ਮਾਈਨਸ ਜਿਹੜਾ ਹੈਗਾ ਉਹ r ਮਾਈਨਸ ਸਮਾਲ r ਮਾਈਨਸ r ਜੋ ਕਿ ਡਿਫਰੈਂਸ ਹੈ, ਤੇ ਡਿਵਾਈਡਡ ਬਾਈ r ਮੀਨ ਰੇਸ਼ੋ ਆ ਜਾਏਗੀ। ਚੇਂਜ ਇਨ ਡਿਸਟੈਂਸ ਤੇ ਓਰੀਜਨਲ, ਤਾਂ ਉਹ ਜਿਹੜੀ ਰੇਸ਼ੋ ਆਪਾਂ ਇਹੀ ਨਿਕਾਲਣੀ ਸੀਗੀ, ਠੀਕ ਹੈ। ਤਾਂ ਇਹ ਬੜਾ ਇੰਟਰਸਟਿੰਗ ਕੁਐਸਚਨ ਲੱਗਾ, ਦੋਨੇ ਮੈਨੂੰ ਇੰਟਰਸਟਿੰਗ ਕੁਐਸਚਨ ਲੱਗੇ ਸੀ, ਮੈਂ ਤਾਂ ਹੀ ਕਰਵਾਏ ਹੈਗੇ ਆ। ਬਾਕੀ ਕੁਐਸਚਨ ਵੀ ਹੈਗੇ ਨੇ ਇਸ ਨਾਲ ਦੇ ਨੇ, ਥੋੜ੍ਹਾ ਬਹੁਤ 19-21 ਦਾ ਫਰਕ ਹੋ ਸਕਦਾ ਹੈਗਾ। ਬਸ ਉਹ ਸਾਰਿਆਂ ਨੂੰ ਪੁਆਇੰਟ ਆਫ ਜਿਹੜੀ ਪੁਆਇੰਟਸ ਨੂੰ ਟ੍ਰੈਜੈਕਟਰੀ 'ਚ ਪੁੱਟ ਕਰਨਾ ਹੋਊਗਾ, ਥੋੜ੍ਹਾ ਬਹੁਤ ਫੇਰ ਬਦਲ ਹੋ ਸਕਦਾ ਹੈਗਾ, ਪਰ ਕੁਐਸਚਨ ਸਾਰੇ ਹੀ ਬਹੁਤ ਇੰਟਰਸਟਿੰਗ ਨੇ। ਤਾਂ ਮੈਨੂੰ ਲੱਗਦਾ ਹੈ ਕੋਈ ਕੁਐਸਚਨ ਕਰਵਾਉਣਾ ਹੈ ਤਾਂ ਮੈਂ ਕਰਵਾ ਦੂੰਗਾ, ਅਦਰਵਾਈਜ਼ ਮੈਂ ਕੁਐਸਚਨ ਇਸ ਤੋਂ ਬਾਅਦ ਇਸ ਐਕਸਰਸਾਈਜ਼ ਦਾ ਹੋਰ ਨਹੀਂ ਕਰਵਾਊਂਗਾ। ਤੁਸੀਂ ਆਪਣੇ ਲੈਵਲ 'ਤੇ ਚੈੱਕ ਕਰ ਸਕਦੇ ਹੋ।